ਜਿਨ੍ਹਾਂ ਨੂੰ ਵੀ ਪੁਰਾਣੀ ਤੋਂ ਪੁਰਾਣੀ ਖਾਂਸੀ ਹੈ ਜੀ ਹਟਣ ਦਾ ਨਾਂ ਨਹੀਂ ਲੈਂਦੀ ਹੈਗੀ ਤਾਂ ਤੁਸੀਂ ਆਹ ਤਰੀਕਾ ਵਰਤ ਲਓ ਜੀ। ਜਿਹੜੀ ਤੁਹਾਡੀ ਖਾਂਸੀ ਹੈ ਜੀ ਜੜ ਤੋਂ ਖਤਮ ਹੋ ਜਾਊਗੀ। ਤੁਸੀਂ ਕਰਨਾ ਕੀ ਜੀ, ਤੁਸੀਂ ਥੋੜਾ ਜਿਹਾ ਤਾਂ ਤੁਸੀਂ ਪਾਣੀ ਲੈਣਾ, ਇਹਨੂੰ ਤੁਸੀਂ ਕਿਸੇ ਕੜਾਹੀ ਦੇ ਵਿੱਚ ਪਾ ਲਿਓ। ਉਦੋਂ ਬਾਅਦ ਜੀ ਥੋੜਾ ਜਿਹਾ ਇਹਦੇ ਵਿੱਚ ਤੁਸੀਂ ਪਾਣਾ ਜੀ ਗੁੜ ਕੁੱਟ ਕੇ। ਇਹ ਤੁਸੀਂ ਚੰਗੇ ਤਰੀਕੇ ਦੇ ਨਾਲ ਗਰਮ ਕਰ ਲਿਓ। ਜਦੋਂ ਇਹ ਗਰਮ ਹੋ ਗਿਆ ਜੀ ਉਦੋਂ ਬਾਅਦ ਇਹਦੇ ਵਿੱਚ ਤੁਸੀਂ ਇੱਕ ਦਾ ਪਾਣੀ ਹੈ ਹਰੀ ਇਲਾਇਚੀ ਕੁੱਟ ਕੇ ਜੀ। ਉਦੋਂ ਬਾਅਦ ਥੋੜੀ ਜਿਹੀ ਪਾਣੀ ਹੈ ਤੁਸੀਂ ਜਮੈਣ ਜੀ। ਥੋੜਾ ਜਿਹਾ ਇਹਦੇ ਵਿੱਚ ਤੁਸੀਂ ਪਾਣਾ ਜੀ ਕਾਲੀਆਂ ਮਿਰਚਾਂ ਦਾ ਪਾਊਡਰ ਤੇ ਥੋੜਾ ਜਿਹਾ ਪਾਣਾ ਇਹਦੇ ਵਿੱਚ ਤੁਸੀਂ ਸੇਂਦਾ ਨਮਕ। ਇਹ ਤੁਸੀਂ ਸਾਰੀਆਂ ਚੀਜ਼ਾਂ ਨੂੰ ਚੰਗੇ ਤਰੀਕੇ ਦੇ ਨਾਲ ਮਿਕਸ ਕਰ ਲਿਓ ਜੀ। ਜਦੋਂ ਇਹ ਮਿਕਸ ਹੋ ਗਏ ਜੀ ਉਦੋਂ ਬਾਅਦ ਤੁਸੀਂ ਜਿਹੜਾ ਆਪਣਾ ਸੁੰਡ ਹੁੰਦਾ ਜੀ ਇਹਨੂੰ ਕੁੱਟ ਕੇ ਪਾਊਡਰ ਤਿਆਰ ਕਰ ਲਿਓ ਜੀ। ਥੋੜਾ ਜਿਹਾ ਇਹਦੇ ਵਿੱਚ ਤੁਸੀਂ ਪਾ ਲਿਓ ਜੀ ਸੁੰਡ ਦਾ ਪਾਊਡਰ। ਇਹ ਤੁਸੀਂ ਸਾਰੀਆਂ ਚੀਜ਼ਾਂ ਨੂੰ ਚੰਗੇ ਤਰੀਕੇ ਨਾਲ ਮਿਕਸ ਕਰ ਲਿਓ। ਜਦੋਂ ਇਹ ਮਿਕਸ ਹੋ ਗਈਆਂ ਜੀ ਉਦੋਂ ਬਾਅਦ ਤੁਸੀਂ ਗੈਸ ਨੂੰ ਬੰਦ ਕਰ ਦਿਓ। ਬੰਦ ਕਰਕੇ ਜੀ ਇਹਨੂੰ ਤੁਸੀਂ ਕਿਸੇ ਕੱਚ ਦੇ ਜਾਰ ਦੇ ਵਿੱਚ ਪਾ ਲਿਓ। ਇਹ ਤੁਸੀਂ ਸਟੋਰ ਕਰਕੇ ਰੱਖ ਲਓ ਜੀ। ਇਹ ਤੁਸੀਂ ਸ਼ਾਮ ਸਵੇਰੇ ਜੀ ਇਹਦੇ 2-2 ਚਮਚੇ ਪੀਣੇ ਨੇਗੇ। ਜਿੰਨੀ ਮਰਜ਼ੀ ਤੁਹਾਨੂੰ ਪੁਰਾਣੀ ਤੋਂ ਪੁਰਾਣੀ ਖਾਂਸੀ ਹੋਈ ਹੋਵੇ ਜਾਂ ਤੁਹਾਡੀ ਛਾਤੀ ਦੇ ਉੱਤੇ ਬਲਗਮ ਜਮੀ ਹੋਵੇ ਜੀ, ਪੱਟ ਕੇ ਬਾਹਰ ਮਾਰੂਗਾ। ਤੇ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਇਹ ਸਾਰਿਆਂ ਦੇ ਕੰਮ ਆ ਜੇ ਜੀ।